सत श्री अकाल, मैं डॉक्टर गौरवजीत। अज पंजाब सरकार दे एक शलाघायोग कदम की गल करांगे ते नाल ही पंजाब दे पाणी जिहड़े के निरंतर चर्चा का विषय बने हुए ने पिछले सालों तो उस दे बारे गल करांगे। अज साडे पाणी दे की हालात ने उस दी गल करांगे, किहड़े जिले कित्थे खड़े ने उस दी गल करांगे ते इह सारे दे विच जल स्रोत विभाग पंजाब उस दी बनाई हुई यह पावर पॉइंट प्रेजेंटेशन थोड़े सामने है, ये तुसी नाल नाल पढ़ भी सकते हो। कुछ बिंदु आपां पहले इस दे विच डिस्कस करते हैं। पंजाब दे विच जमीनी पानी की वरतों सब तो हुंदी वध हुंदी है, यानी कि जिहड़ा धरती हेठला पानी है उहनूं असीं सब तो वध कढ़दे हां। आंध्र प्रदेश दे विच सब तो घट पानी धरती दे विचों कढ़िया जांदा है ते इस तो उल्ट पंजाब दे विच सब तो वध पानी धरती हेठों कढ़िया जांदा है। पूरे भारत दे विचों औसतन जे आपां कहीए वी मन लो 100% पानी धरती दे विच जा रहा है ते 60% पानी कढ़िया जा रहा है, यानी कि 40% पानी समुचे भारत की आपां जे एवरेज कढ़ीए धरती दे विच जा रहा है। पर पंजाब दे हालात बिल्कुल उल्ट ने। आ देखो ग्राफ थोड़े सामने है। आंध्र प्रदेश दे विच जे 100% पानी धरती च जा रहा है तो 29% पानी सिर्फ कढ़िया जा रहा है। तो जे आपां सिरे वाले पासे देखिए पंजाब दा नंबर है, जे 100% पानी धरती च जा रहा तो 164 यानी कि 64% पानी असीं ज़्यादा कढ़ रहे हैं धरती नूं देण नालों। दूजे नंबर ते राजस्थान आउंदा है जिथे 151% पानी यानी कि 51% ज़्यादा धरती चों कढ़िया जा रहा है। तीजे नंबर ते आउंदा हरियाणा जिथे 34% पानी धरती दे हेठों ज़्यादा कढ़िया जा रहा है। तो यह जिहड़ी रिपोर्ट है यह 2022 की है, यानी कि 2022 दे विच पंजाब ने 164% पानी धरती दे विचों कढ़िया जां 2022 तक यह कढ़िया जा रहा है। तो इस चीज़ नूं असीं कहिंदे आं ओवर एक्सप्लॉयटेशन ऑफ वाटर, यानी कि पानी दा कीता जा रहा शोषण। पानी एक कुदरती स्रोत है ते जिस दा असीं अन्नेवाह शोषण कर रहे हैं। अगे हुण तुसीं तीन जिहड़ियां पंजाब दीआं फोटोआं तुहाडे सामने ने ये देखो। 1985 दे विच पंजाब दे की हालात सी, नीले ही नीला सी, यानी कि पानी चंगा सी साडे कोले। कुछ क खेतरां दे विच जिथे 10 तों 20 मीटर पानी हैगा ती, बाकी सारे नीले रंग दा आपां नूं दिखाई दे रहा है। जिथे 0 तों 2 ते 2 तों 5 मीटर दी डूंघाई ते पानी अपने कोल हैगा सी। हुण आ पिछले साल दा 2022 दा, इस दे विच ज़्यादातर पंजाब दे विच 20 तों 40 मीटर दी डूंघाई दे उत्ते पानी चलिया गया। ते कुछ क जिले साडे कोले जिवें आ इधर राजस्थान नाल लगदा हेठला पासा, जिहदे विच कुछ फाजिलका दा हिस्सा, कुछ मुक्तसर साहब दा हिस्सा है। तो दूजे नंबर के उपरले पासे जे आपां देखिए तां इहदे च साडे कोले पठानकोट गुरदासपुर दा कुछ खेतर है, कुछ क अमृतसर दा खेतर है। ये कुछ क खेतर साडे कोले रह गया जिथे कि पानी है जिहड़ा उह 10 मीटर तों घट डूंघा है, नहीं तो सारे पंजाब दे विच ही पानी है जिहड़ा उह काफ़ी डूंघा चलिया गया। तो हुण जिला वाइज औसतन जमीनी पानी की डूंघाई है जिहड़ी मीटरां दे विच ते फुटां दे विच दिखाई दे रही है। इहदे च अपने कोल 3 जिलों का एक सैंपल दे रूप च चक्किया, पटियाले 30 मीटर तो उत्ते है, यानी कि लगभग 100 फुट ते पहुँच गया। फतेहगढ़ साहब यह 21 मीटर ते लगभग 70 फुट। संगरूर का पानी है जिहड़ा काफ़ी डूंघा चलिया गया, यह 124 फुट के करीब ते 37 मीटर तो उपर चलिया गया। तो हरेक साल यह पानी डूंघा हो डूंघा चलिया जा रहा है, क्योंकि आप देखते हैं हरेक साल आप मोटर होर पाइपां दे टोटे पा के हेठा सिट रहे हैं। पंजाब के बाकी जिलों की गल करिए ता इहदे विच सब तो वध डूंघाई ते पहुँचा खड़ा बरनाला, जिहड़ा लगभग 40 मीटर की डूंघाई ते चला गया। दूसरे नंबर ते संगरूर, तीजे नंबर ते पटियाला, फिर मोगा, जलंधर,
ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਇਹ ਸਾਰੇ ਜ਼ਿਲ੍ਹੇ ਉਹ ਨੇ ਜਿਨ੍ਹਾਂ ਦੇ ਪਾਣੀ ਹੈ ਜਿਹੜਾ ਉਹ 20 ਮੀਟਰ ਤੋਂ ਡੂੰਘਾ ਚਲਿਆ ਗਿਆ ਅਤੇ ਘੱਟ ਡੂੰਘਾਈ ਹੈ ਜਿੱਥੇ ਪਾਣੀ ਦੀ ਉਹਦੇ ਵਿੱਚ ਸਾਡੇ ਕੋਲ ਆਉਂਦਾ ਮੁਕਤਸਰ ਸਾਹਿਬ ਪਹਿਲੇ ਨੰਬਰ 'ਤੇ ਹੈ ਲਗਭਗ 4 ਮੀਟਰ, ਫਾਜ਼ਿਲਕਾ ਦੂਜੇ ਨੰਬਰ 'ਤੇ ਹੈ 7 ਮੀਟਰ ਲਗਭਗ, ਤੀਜੇ ਨੰਬਰ 'ਤੇ ਗੁਰਦਾਸਪੁਰ ਹੈ ਲਗਭਗ 8 ਮੀਟਰ, ਪਠਾਨਕੋਟ 9 ਮੀਟਰ, ਫਰੀਦਕੋਟ 9 ਮੀਟਰ ਤੋਂ ਉੱਤੇ, ਰੋਪੜ 10 ਮੀਟਰ। ਅਤੇ ਇਹ ਜ਼ਿਲ੍ਹੇ ਨੇ ਜਿੱਥੇ 10 ਮੀਟਰ ਤੋਂ ਪਾਣੀ ਘੱਟ ਡੂੰਘਾ ਸਾਡੇ ਕੋਲ ਹਾਲੇ ਹੈਗਾ, ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ 10 ਮੀਟਰ ਤੋਂ ਵੱਧ ਡੂੰਘਾ ਚਲਿਆ ਗਿਆ। ਇਸ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਦੇ ਵਿੱਚ ਇੱਕ ਹੋਰ ਚੀਜ਼ ਇਹਨਾਂ ਨੇ ਦਿਖਾਈ ਗਈ ਹੈ ਕਿ ਪੰਜਾਬ ਦੇ ਪਾਣੀ ਦੇ ਵਿੱਚ ਟ੍ਰੀਟੀਅਮ ਦੇ ਅੰਸ਼ ਪਾਏ ਗਏ ਨੇ। ਟ੍ਰੀਟੀਅਮ ਇੱਕ ਭਾਰੀ ਧਾਤ ਹੈ ਜਿਹੜੀ ਕਿ ਕੈਂਸਰ ਦਾ ਮੁੱਖ ਕਾਰਨ ਬਣਦੀ ਜਾ ਰਹੀ ਹੈ। ਤਾਂ ਇੱਕ ਪਾਸੇ ਆਪਣੇ ਕੋਲ ਟ੍ਰੀਟੀਅਮ ਦਾ ਫੈਲਾਅ ਹੈ ਜਿੱਥੇ ਪਾਣੀ ਹੈ ਜਿਹੜਾ ਉਹ 200 ਫੁੱਟ ਤੋਂ ਘੱਟ ਦਿਖਾਇਆ ਗਿਆ, ਦੂਜੇ ਨੰਬਰ 'ਤੇ ਟ੍ਰੀਟੀਅਮ ਦਾ ਫੈਲਾਅ ਜਿੱਥੇ ਪਾਣੀ 200 ਫੁੱਟ ਤੋਂ ਜ਼ਿਆਦਾ ਦਿਖਾਇਆ ਗਿਆ। ਨਾਲ ਨਾਲ ਪਾਣੀ ਦੀ ਉਮਰ ਵੀ ਦਿਖਾਈ ਗਈ ਹੈ ਕਿ ਕਿੱਥੇ ਜਿਹੜਾ ਪਾਣੀ ਹੈ ਉਹ ਕਿੰਨੇ ਸਾਲ ਪੁਰਾਣਾ ਹੈ। ਤਾਂ ਜਿਵੇਂ ਜਿਵੇਂ ਅਸੀਂ ਪੁਰਾਣੇ ਪਾਣੀ ਨੂੰ ਵਰਤਦੇ ਹਾਂ, ਕਿਉਂਕਿ ਪੁਰਾਣਾ ਪਾਣੀ ਥੱਲੇ ਹੈ, ਪੁਰਾਣੇ ਪਾਣੀ ਦੇ ਵਿੱਚ ਟ੍ਰੀਟੀਅਮ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਹੈ, ਅਤੇ ਜਿਸ ਕਰਕੇ ਪੁਰਾਣੇ ਪਾਣੀ ਦੀ ਵਰਤੋਂ ਨਾਲ, ਕਿਉਂਕਿ ਅਸੀਂ ਡੂੰਘੇ ਬੋਰ ਕਰਕੇ ਜਿਹੜਾ ਬਹੁਤ ਸਮਾਂ ਪਹਿਲਾਂ ਪਾਣੀ ਥੱਲੇ ਰਿਸ ਗਿਆ ਸੀ ਅਤੇ ਉਹਦੇ ਵਿੱਚ ਟ੍ਰੀਟੀਅਮ ਹੈ ਉਹਨੂੰ ਕੱਢ ਰਹੇ ਹਾਂ, ਉਸ ਟ੍ਰੀਟੀਅਮ ਵਾਲੇ ਪਾਣੀ ਦੇ ਨਾਲ ਜਿਹੜਾ ਕੈਂਸਰ ਹੈ, ਕਿਉਂਕਿ ਇਹ ਇੱਕ ਭਾਰੀ ਧਾਤ ਹੈ ਅਤੇ ਕੈਂਸਰ ਹੈ ਜਿਹੜਾ ਉਹ ਫੈਲਦਾ ਜਾ ਰਿਹਾ। ਤਾਂ ਦੇਖ ਲਈਏ ਆਪਾਂ ਦੂਸਰੇ ਚਿੱਤਰ ਦੇ ਵਿੱਚ, ਇਹਦੇ 'ਚ ਮਾਨਸਾ ਜ਼ਿਲ੍ਹੇ ਦੇ ਵਿੱਚ ਅਤੇ ਉੱਪਰ ਆਪਣੇ ਕੋਲ ਤਰਨ ਤਾਰਨ ਖੇਤਰ ਆ ਗਿਆ, ਕੁਛ ਅੰਮ੍ਰਿਤਸਰ ਸਾਹਿਬ ਦਾ ਖੇਤਰ ਆ ਗਿਆ ਅਤੇ ਬਾਕੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਚਸ ਦੇ ਵਿੱਚ ਇਹ ਪਾਣੀ ਜਿਹੜਾ ਉਹ ਟ੍ਰੀਟੀਅਮ ਗ੍ਰਸਤ ਹੈ ਅਤੇ ਉਸ ਪਾਣੀ ਦੇ ਨਾਲ ਜਿਹੜਾ ਕੈਂਸਰ ਹੈ ਉਹ ਫੈਲਦਾ ਜਾ ਰਿਹਾ। ਹੁਣ ਆਉਂਦੇ ਹਾਂ ਟਿਊਬਵੈੱਲਾਂ 'ਤੇ, ਪੰਜਾਬ ਦੇ ਵਿੱਚ ਕਿੰਨੇ ਟਿਊਬਵੈੱਲ ਨੇ। 1990-91 'ਚ 8 ਲੱਖ, 2000-2001 ਦੇ ਵਿੱਚ 10.73 ਲੱਖ, 10-11 ਦੇ ਵਿੱਚ 13.82 ਲੱਖ, 19-20 ਦੇ ਵਿੱਚ ਇਹ ਪਹੁੰਚ ਗਿਆ 14.76 ਲੱਖ, ਜੋ ਕਿ 15.25 ਲੱਖ ਲਗਭਗ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਟਿਊਬਵੈੱਲ ਕਨੈਕਸ਼ਨ ਹੈਗੇ ਨੇ। ਰਾਸ਼ਟਰੀ ਗ੍ਰੀਨ ਟ੍ਰਿਬਿਊਨਲ NGT ਹੈ ਜਿਹੜਾ, ਉਹਨਾਂ ਦੇ ਅਨੁਸਾਰ 2039 ਤੱਕ 300 ਮੀਟਰ ਜਾਣੀ ਕਿ ਲਗਭਗ 1000 ਫੁੱਟ ਜਿਹੜਾ ਪਾਣੀ ਹੈ ਉਹ ਥੱਲੇ ਚਲਿਆ ਜਾਊਗਾ। ਪੰਜਾਬ ਦੇ ਜ਼ਿਲ੍ਹੇ ਜਿਵੇਂ ਬਰਨਾਲਾ, ਸੰਗਰੂਰ, ਪਟਿਆਲਾ, ਮੋਗਾ, ਬਠਿੰਡਾ, ਮੋਹਾਲੀ, ਹੁਸ਼ਿਆਰਪੁਰ, ਇਹ ਸਾਰਿਆਂ ਨੂੰ ਜ਼ਿਆਦਾ ਪ੍ਰਭਾਵਿਤ ਜ਼ਿਲ੍ਹੇ ਨੇ। ਹਰੇਕ ਸਾਲ ਔਸਤਨ 2-3 ਫੁੱਟ ਇਹਨਾਂ ਦਾ ਪਾਣੀ ਥੱਲੇ ਜਾ ਰਿਹਾ ਹੈ। ਹੁਣ ਤੱਕ ਇਹਨਾਂ ਦਾ ਪਾਣੀ ਲਗਭਗ 500 ਫੁੱਟ ਦੇ ਨੇੜੇ ਤੇੜੇ ਪਹੁੰਚ ਗਿਆ। ਕਾਹਨ ਸਿੰਘ ਪੰਨੂ, ਜਿਹੜੇ ਕਿ ਰਿਟਾਇਰਡ IAS ਅਧਿਕਾਰੀ ਨੇ, ਉਹਨਾਂ ਦੇ ਮੁਤਾਬਕ 1000 ਫੁੱਟ ਹੇਠਾਂ ਵਾਲਾ ਪਾਣੀ ਹੈ ਜਿਹੜਾ ਉਹ ਨਾ ਪੀਣ ਯੋਗ ਹੈ ਨਾ ਉਹ ਖੇਤੀ ਕਰਨ ਯੋਗ ਹੈ। ਪਿਛਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿ ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ 550 ਫੁੱਟ ਲਗਭਗ ਬੋਰ ਕੀਤਾ ਅਤੇ ਉਸ ਬੋਰ ਦਾ ਪਾਣੀ ਨਾ ਉਹ ਪੀਣ ਯੋਗ ਸੀ ਅਤੇ ਨਾ ਉਹ ਫਸਲਾਂ ਨੂੰ ਲਾਉਣ ਯੋਗ ਸੀ। ਤਾਂ ਸਾਡੇ ਕੋਲ ਸਰਕਾਰ ਦੁਆਰਾ ਇਹ ਬਣਾਈ ਗਈ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਹੈ ਅਤੇ ਇਸ ਦੇ ਵਿੱਚ ਇਹਨਾਂ ਨੇ ਜਿਹੜਾ ਇੱਕ ਹੱਲ ਦੱਸਿਆ ਉਹ ਨਹਿਰੀ ਪਾਣੀ ਹੈ, ਜਿਸ ਦੀ ਵਰਤੋਂ ਅਸੀਂ ਵੱਧੋ ਵੱਧ ਕਰੀਏ ਅਤੇ ਮੋਟਰਾਂ ਦੀ ਵਰਤੋਂ ਨਾਲੋਂ ਜ਼ਿਆਦਾ ਤਵੱਜੋ ਅਸੀਂ ਨਹਿਰੀ ਪਾਣੀ ਨੂੰ ਦੇਈਏ। ਅਤੇ ਸਰਕਾਰ ਨੇ ਇਸ ਪਾਸੇ ਵੱਲ ਬਹੁਤ ਸ਼ਲਾਘਾਯੋਗ ਕਦਮ ਵੀ ਪੁੱਟੇ ਨੇ। ਨਹਿਰੀ ਪਾਣੀ ਦੀ ਚੰਗੀ ਵਿਵਸਥਾ ਕੀਤੀ ਜਾ ਰਹੀ ਹੈ, ਜਿਹੜੀ ਕਿ ਸਾਡੇ ਕੋਲ ਸਤਲੁਜ ਦਰਿਆ ਤੋਂ ਚੱਲ ਕੇ ਹੌਲੀ ਹੌਲੀ ਨਹਿਰਾਂ, ਫਿਰ ਛੋਟੀਆਂ ਨਹਿਰਾਂ, ਫਿਰ ਖਾਲਿਆਂ ਤੱਕ ਸਾਡੇ ਕੋਲ ਪਹੁੰਚਦੀ ਹੈ। ਅਤੇ ਇਹ ਸੈਮੀਨਾਰ ਵੱਖ ਵੱਖ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਉਹ ਢਹੇ ਹੋਏ ਜਿਹੜੇ ਖਾਲ ਨੇ ਜਾਂ ਜਿਨ੍ਹਾਂ ਨੂੰ ਪਹਿਲਾਂ ਪਾਣੀ ਲੱਗਦਾ ਸੀ ਜਾਂ ਜਿਨ੍ਹਾਂ ਨੇ ਖਾਲ ਵਾਹਲੇ, ਉਸ ਖਾਲਾਂ ਦੀ ਮੁੜ ਉਸਾਰੀ ਵੱਲ ਤੁਰੇ ਨੇ ਅਤੇ ਮਹਿਕਮਾ ਇਹਦੇ ਵਿੱਚ ਪੂਰੀ ਮਦਦ ਕਰ ਰਿਹਾ। ਆਪਣੇ ਇਲਾਕੇ ਦੇ ਨਹਿਰੀ ਪਟਵਾਰੀ ਨੂੰ ਮਿਲੋ, ਉਹਨਾਂ ਦੇ ਸਹਿਯੋਗ ਨਾਲ। ਇੱਕ ਹੋਰ ਗੱਲ ਇੱਥੇ ਕਲੀਅਰ ਕਰਨੀ ਬਣਦੀ ਹੈ,
ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਨਵੇਂ ਜਿਹੜੇ ਮੋਗੇ ਨੇ ਉਹ ਇਸ ਵੇਲੇ ਬੰਦ ਕੀਤੇ ਹੋਏ ਨੇ। ਹਾਲੇ ਸਿਰਫ ਸਰਕਾਰ ਦਾ ਫੋਕਸ ਪੁਰਾਣੇ ਜਿਹੜੇ ਖਾਲੇ ਨੇ ਉਹਨਾਂ ਨੂੰ ਚਾਲੂ ਕਰਨ ਦੇ ਉੱਪਰ ਹੀ ਕੇਂਦਰਿਤ ਹੈ ਅਤੇ ਲੋਕਾਂ ਨੇ ਲਾਹਾ ਲੈ ਕੇ ਨਵੇਂ ਖਾਲੇ ਬਣਾਉਣੇ ਸ਼ੁਰੂ ਵੀ ਕੀਤੇ ਨੇ। ਜਿਹੜੇ ਪੁਰਾਣੇ ਕਿਤੇ ਢਹੇ ਹੋਏ ਸੀ ਉੱਥੇ ਉਹਨਾਂ ਨੇ ਖਾਲੇ ਬਣਾਉਣੇ ਸ਼ੁਰੂ ਕੀਤੇ ਨੇ, ਪਾਈਪਲਾਈਨਸ ਕਿਤੇ ਕਿਤੇ ਦੱਬਣੀਆਂ ਸ਼ੁਰੂ ਕੀਤੀਆਂ ਨੇ। ਅਤੇ ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਊਗੀ। ਅੱਜ ਲਈ ਨਹੀਂ ਜੀ, ਬਹੁਤ ਬਹੁਤ ਸ਼ੁਕਰੀਆ। ਅਗਲੀ ਵੀਡੀਓ ਦੇ ਵਿੱਚ SYL ਦਾ ਜਿਹੜਾ ਮੁੱਦਾ ਹੈ ਅਤੇ ਪਾਣੀ ਨਾ ਵਰਤਣ ਕਰਕੇ ਸਾਨੂੰ ਕੀ ਨੁਕਸਾਨ ਹੋਇਆ ਉਹ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।